लोग मासूम होंगे उन्होंने बेचारे पता ही नहीं कि असी कितने मत्था टेकना है। उन्होंने नरेशन यह जहाँ सिरजता कि जोड़े संत लोग है मुक्ति देंगे। संत वह होंगे जिड़े की अपने संजम हो गए, संतोख हो गए, सबर हो गए, सहज हो गए, सचारा हो गए। जे तो यह चीज़ा ने फिर तो संत है, ये चीज़ा नहीं हैं फिर वह संत नालों पखंडी वध होंदा। संत बनना बहुत औखा, संत की निंदा सुने ना कान, संत की तो निंदा होंगी नहीं। संतों को रज के जान कोई गल, पर अपना विवेक लैके भी जान। जो असी किसी भी थान जाइए, गुरुद्वारे जाइए, मंदिर जाइए, मसीत जाइए, डेर जाइए, अपने जे विवेक में ताला ला के तुर गए तो फिर वो थोड़ी पूजा खाणगे। ये पक्की पंजाब की धरती से गल बकायदा हो रही है। वोट बैंक का हो जाएगा क्या? वोट बैंक तो भी बड़ा शब्द है। हाँ, ये तो जो वर्ल्ड बैंक है ना, वो भी बड़ा बैंक है। अच्छा। हाँ, बिना इनवैसट कित्या, बिना निवेश कित्या, तुसी जिंदगी विच प्रवेश कर जाने हो ते राज सत्ता ते काबज कर जाने हो। इस करके लोग मासूम ने, जदों विद्या प्राप्त करनगे उन्होंने दस्या जाऊगा फिर लोग नहीं जानते। गल की जाए राम रहीम की, किन्ने ज़्यादा परचे ने, दोषी करार है, सज़ा भी हो गई, फिर भी जो तो पैरोल से बाहर आता है लखां की गिनती लोग पहुँचते। देखो नरेशन सिरजता कि बाबे ने तो सारे कलयुग का भार आपके सिर पर ले लिया। बाबे ने तो कुछ भी नहीं किया, तो बाबे ने सारे कलयुग का भार आपके सिर पर ले लिया, नहीं तो पता नहीं की भाणा वरत जाना सी। एक बाबा बागेश्वर धाम बहुत लोग जानते हैं कि बहुत ज़्यादा ताकत है वो, तो बिना कुछ सामने दसे वो दस देना कि नाम की है, काफ़ी लोग जानते हैं वो बारे की कहने। वो भी दस दिया कि बाबा बड़ा करामाती है, तो बिना कुछ दसिया सब कुछ थोड़ा दस दिता है। तो मैं बेनती करता कि वो इन्ना ही दस दे भी जो अंग्रेज ने हिंदुस्तान से राज किया, अंतर ध्यान हो के दस दे भी हिंदुस्तान का कितना पैसा लुट के लेके गया। किसी एक बंदे का नाँ दस देना फिर कहना भी मैं तेरे मन की गल बुझ लूँ, बुझ ले ऐ करे अपने नाल चीन की नहीं बनती, चीन के मन की गल बुझ ले। ये गल्लां ना मासूम लोग ने ना उन्होंने चाहिए प्रचारियां जांदियां भी बाबा बड़ा करामाती आया। करामात शब्द बड़ा भैड़ा, जिन्हें अनपढ़ बंदे होंगे करामाती शब्दों के असी ना प्रभाव थले आ जाने, तो भरम थले आ जाने, तो फिर असी चरण वंदन ही करते रह जाने। लुधियाना टाइम्स देख रहे हो तुसी ते मैं हाँ हर्ष कौर। अज असी बहुत वड्डे मुद्दे ते गल करांगे, कहनू तां कई लोग कहणगे छोटा है पर बहुत वड्डा है, कि किस तरह लोग गुरुद्वारे मंदिर छड्ड के किस तरह डेरियां ते जांदे ने। गल कीती जावे ज़्यादातर राम रहीम ते नाल ही बागेश्वर धाम ते होर भी बथेरे, ते इस दे बारे आपां गलबात करदे आं। सत श्री अकाल सर। सत श्री अकाल बेटे, सत श्री अकाल। गल कीती जावे लोग हुण मंदिर गुरुद्वारे छड्ड के डेरियां ते जांदे ने राम रहीम बागेश्वर धाम, तां तुहानूं कारण की लगदा है कि कारण की है लोग उधर भज रहे आ? बेटा लोग मासूम होंगे, उन्होंने बेचारे पता ही नहीं कि असी कितने मत्था टेकना है। उन्होंने नरेशन यह जहाँ सिरजता कि जोड़े संत लोग है मुक्ति देंगे। हिंदुस्तान की धरती से ऐसा नरेशन सिरज्या हो संत महात्मा करके मुक्ति होंगे, तो ये बहुते संत भी नहीं। संत वह होंगे जिड़े अपने संजम हो, संतोख होवे, सबर होवे, सहज होवे, सचारा होवे। जे तो ये चीज़ा ने फिर तो संत है, जे चीज़ा नहीं हैं फिर वो संत नालों पखंडी वध होंदा है, फरेबी वध होंदा है। संत बनना बहुत औखा, संत की निंदा सुने ना कान, संत की तो निंदा होंदी नहीं। संतों को रज के जान कोई गल नहीं, पर अपना विवेक लैके भी जान। जो असी किसी भी थान जाइए, गुरुद्वारे जाइए, मंदिर जाइए, मसीत जाइए, डेर जाइए, अपने जे विवेक में ताला ला के तुर गए तो फिर वो थोड़ी पूजा खाणगे, पूजे खाणगे, तो तुसी उन्हां दी भगत बन जाओगे। तो उन्हां जो तुसी बहुत गिणती च भगत बन गए, खास तौर पर डेरां दे भगत बहुत है ना करोड़ों च, फिर उत्थे सियासदान आउंदे आ, फिर सियासदान भी उत्थे मत्था टेकदे आ। आपां उन्हां दा इक समागम हुंदा, हजारां की गिणती दे विच श्रद्धालु बैठे होंदे आ, ते सियासदान भी आ जांदा ला के जोड़े, ते दूरों ही ना डंडौत वंदना करते तुरे आउंदे आ। ते आपां नूं इस तरह लगता भी बल्ले बल्ले बाबे की तो बड़ी जी महिमा है, बड़ी बाबे की ताकत है, रूहानी ताकत है। तो वह बाबे के चरणों च पंज चार वारी नक रगड़ दिंदा, तो नक रगड़ के वह तुर जांदा, ते पंज चार वारी नक रगड़न नाल
ਤੇ ਬਾਬੇ ਦੇ ਜਿਹੜੇ ਆਪਾਂ ਜਿੰਨੇ ਸ਼ਰਧਾਲੂ ਹੁੰਦੇ ਆ ਫਿਰ ਆਪਾਂ ਨੂੰ ਵੋਟ ਵੀ ਪਾ ਦਿੰਦੇ ਆ। ਇਹ ਪੱਕੀ ਪੰਜਾਬ ਦੀ ਧਰਤੀ ਤੇ ਗੱਲ ਬਕਾਇਦਾ ਹੋ ਰਹੀ ਹੈ। ਵੋਟ ਬੈਂਕ ਆ ਹੋ ਜਾਗਾ ਕਿ ਵੋਟ ਬੈਂਕ ਤੋਂ ਵੀ ਵੱਡਾ ਸ਼ਬਦ ਹੈ। ਅੱਛਾ ਹਾਂ, ਇਹ ਤਾਂ ਜਿਹੜਾ ਵਰਲਡ ਬੈਂਕ ਹੈ ਨਾ ਉਹਦੇ ਨਾਲ ਵੀ ਵੱਡਾ ਬੈਂਕ ਹੈ। ਅੱਛਾ ਹਾਂ, ਇਸ ਕਰਕੇ ਲੱਗਦਾ ਕੱਖ ਨਹੀਂ ਬਿਨਾਂ ਇਨਵੈਸਟ ਕੀਤਿਆਂ ਬਿਨਾਂ ਨਿਵੇਸ਼ ਕੀਤਿਆਂ ਤੁਸੀਂ ਜ਼ਿੰਦਗੀ ਵਿੱਚ ਪ੍ਰਵੇਸ਼ ਕਰ ਜਾਂਦੇ ਹੋ, ਠੀਕ ਹੈ ਨਾ, ਅਤੇ ਰਾਜ ਸੱਤਾ 'ਤੇ ਕਾਬਜ਼ ਕਰ ਜਾਂਦੇ ਹੋ, ਅਤੇ ਫਿਰ ਇਹ ਚੀਜ਼ਾਂ ਤਾਂ ਹੋਣਗੀਆਂ ਹੋਣਗੀਆਂ ਨਾ। ਹਾਂ, ਇਸ ਕਰਕੇ ਲੋਕ ਮਸੂਮ ਨੇ, ਜਦੋਂ ਵਿੱਦਿਆ ਪ੍ਰਾਪਤ ਕਰਨਗੇ ਉਹਨਾਂ ਨੂੰ ਦੱਸਿਆ ਜਾਊਗਾ ਫਿਰ ਲੋਕ ਨਹੀਂ ਜਾਣਗੇ। ਜੋ ਤੁਸੀਂ ਗਿਣਤੀ ਦੇਖਦੇ ਹੋ ਕਿ ਡੇਰੇ 'ਤੇ ਲੋਕ ਇੰਨੇ ਜਾ ਰਹੇ ਆ, ਗਿਣਤੀ ਇੰਨੀ ਜ਼ਿਆਦਾ ਕਿ ਮਤਲਬ ਇੰਨੇ ਜ਼ਿਆਦਾ ਲੋਕ ਨੇ ਜਿਹੜੇ ਹਾਲੇ ਤੱਕ ਉਹਨਾਂ ਨੂੰ ਸਮਝ ਨਹੀਂ ਹੈਗੀ, ਸਮਝ ਨਹੀਂ ਆ ਜਾ ਰਹੇ, ਇਹ ਪੱਕੀ ਗੱਲ। ਮਸੂਮ ਨੇ, ਬਹੁਗਿਣਤੀ ਪਿੰਡਾਂ 'ਚ ਹੁੰਦੀ ਹੈ, ਬੇਰੁਜ਼ਗਾਰ ਨੇ, ਗਰੀਬ ਨੇ, ਵਿੱਦਿਆ ਕੋਈ ਨਹੀਂ, ਅਤੇ ਸਾਡੇ ਜਿਹੜੀ ਨਾ ਬਿਰਤਾਂਤ ਇਸ ਤਰ੍ਹਾਂ ਦਾ ਸਿਰਜਿਆ ਜਾਂਦਾ ਵੀ ਤੁਹਾਡੇ ਭਾਈ ਮੁਕਤੀ ਆ ਨਾ ਜਿਹੜੀ ਸਾਧੂ ਸੰਤਾਂ ਕੋਲ ਜਾ ਕੇ ਹੋਊਗੀ, ਅਤੇ ਤੁਹਾਡੇ ਦੁੱਖਾਂ ਦਾ ਕਾਰਨ ਕੌਣ ਹੁੰਦਾ? ਮਨੁੱਖ ਦੇ ਦੁੱਖਾਂ ਦਾ ਕਾਰਨ ਇਕੱਲਾ ਮਨੁੱਖ ਨਹੀਂ ਹੁੰਦਾ, ਮਨੁੱਖ ਦੇ ਦੁੱਖਾਂ ਦਾ ਕਾਰਨ ਜਿਸ ਸੱਤਾ 'ਚ ਉਹ ਰਹਿ ਰਿਹਾ, ਜਿਸ ਰਾਜ ਪ੍ਰਬੰਧ 'ਚ ਰਹਿ ਰਿਹਾ, ਉਹ ਰਾਜ ਕਰਦਾ ਸ਼੍ਰੇਣੀ ਦੀਆਂ ਨੀਤੀਆਂ ਕਰਕੇ ਦੁਖੀ ਹੁੰਦਾ। ਜਿਵੇਂ ਤੁਸੀਂ ਕਿਹਾ ਲੋਕ ਮਾਸੂਮ ਹੁੰਦੇ ਆ, ਗੱਲ ਕੀਤੀ ਜਾਵੇ ਰਾਮ ਰਹੀਮ ਦੀ, ਕਿੰਨੇ ਜ਼ਿਆਦਾ ਪਰਚੇ ਨੇ, ਦੋਸ਼ੀ ਕਰਾਰ ਹੈ, ਸਜ਼ਾ ਵੀ ਹੋ ਗਈਆਂ, ਫਿਰ ਵੀ ਜਦੋਂ ਪੈਰੋਲ 'ਤੇ ਬਾਹਰ ਆਉਂਦਾ ਹੈ ਲੱਖਾਂ ਦੀ ਗਿਣਤੀ 'ਚ ਲੋਕ ਪਹੁੰਚਦੇ। ਦੇਖੋ ਨਰੇਸ਼ਨ ਸਿਰਜਦਾ ਕਿ ਬਾਬੇ ਨੇ ਤਾਂ ਸਾਰੇ ਕਲਯੁੱਗ ਦਾ ਭਾਰ ਆਪਦੇ ਸਿਰ 'ਤੇ ਲੈ ਲਿਆ, ਕਮਾਲ ਨਹੀਂ, ਬਾਬੇ ਨੇ ਤਾਂ ਕੁਛ ਵੀ ਨਹੀਂ ਕੀਤਾ, ਇਹ ਕਲਯੁੱਗੀ ਲੋਕ ਨੇ ਅਤੇ ਬਾਬੇ ਨੇ ਸਾਰੇ ਕਲਯੁੱਗ ਦਾ ਭਾਰ ਆਪਦੇ ਸਿਰ 'ਤੇ ਲੈ ਲਿਆ, ਨਹੀਂ ਤਾਂ ਪਤਾ ਨਹੀਂ ਕੀ ਭਾਣਾ ਵਰਤ ਜਾਣਾ ਸੀ। ਹੁਣ ਜਿਹੜੇ ਬੰਦਿਆਂ ਦਾ ਇੰਨਾ ਕੁ ਵਿਵੇਕ ਹੈ ਉਹਨਾਂ ਤੋਂ ਤੁਸੀਂ ਕੀ ਉਮੀਦ ਕਰਦੇ ਹੋ? ਅੰਧ ਵਿਸ਼ਵਾਸ ਜ਼ਿਆਦਾ, ਅੰਧ ਵਿਸ਼ਵਾਸ, ਅੰਧ ਵਿਸ਼ਵਾਸ ਕਹਿਣਾ ਵੀ ਅੰਧ ਵਿਸ਼ਵਾਸ ਦੀ ਬੇਇੱਜ਼ਤੀ ਹੈ। ਹਾਂ, ਹੈਂ, ਉਹ ਤਾਂ ਵਿਸ਼ਵਾਸ ਤਾਂ ਫਿਰ ਕਿਤੇ ਨਾ ਕਿਤੇ ਅੱਧ ਪਚੱਧਾ ਸਹੀ ਹੁੰਦਾ, ਬਿਲਕੁਲ ਹੀ ਜਿਵੇਂ ਕਹਿੰਦਾ ਮਨੁੱਖਤਾ ਦੇ ਵਿਵੇਕ ਦਾ ਦੁਬਾਰਾ ਕੱਢਤਾ ਇਹਨਾਂ ਨੇ। ਅਤੇ ਇੱਕ ਬਾਬਾ ਬਾਗੇਸ਼ਵਰ ਧਾਮ ਬਹੁਤ ਲੋਕ ਜਾਂਦੇ ਨੇ ਕਿ ਬਹੁਤ ਜ਼ਿਆਦਾ ਤਾਕਤ ਆ ਉਹਦੇ, ਤਾਂ ਬਿਨਾਂ ਕੁਛ ਸਾਹਮਣੇ ਦੱਸੇ ਉਹ ਦੱਸ ਦਿੰਦਾ ਕਿ ਨਾਮ ਕੀ ਇਹਦਾ, ਕਾਫੀ ਲੋਕ ਜਾਂਦੇ ਨੇ ਉਹਦੇ ਬਾਰੇ ਕੀ ਕਹਿਣਾ, ਲੱਖਾਂ ਦੀ ਗਿਣਤੀ 'ਚ। ਦੇਖੋ ਬੇਟਿਆ, ਉਹ ਵੀ ਦੱਸਦਾ ਕਿ ਬਾਬਾ ਬੜਾ ਕਰਾਮਾਤੀ ਹੈ ਅਤੇ ਬਿਨਾਂ ਪੁੱਛਿਆ ਦੱਸਿਆ ਸਭ ਕੁਛ ਥੋੜ੍ਹਾ ਦੱਸ ਦਿੰਦਾ, ਅਤੇ ਉਹ ਮੈਂ ਬੇਨਤੀ ਕਰਦਾ ਕਿ ਉਹ ਇੰਨਾ ਹੀ ਦੱਸਦਾ ਵੀ ਜਦੋਂ ਅੰਗਰੇਜ਼ ਨੇ ਹਿੰਦੁਸਤਾਨ 'ਤੇ ਰਾਜ ਕੀਤਾ, ਅੰਤਰ ਧਿਆਨ ਹੋ ਕੇ ਦੱਸਦੇ ਵੀ ਹਿੰਦੁਸਤਾਨ ਦਾ ਕਿੰਨਾ ਪੈਸਾ ਲੁੱਟ ਕੇ ਲੈ ਕੇ ਗਿਆ, ਕਿੰਨੇ ਹਿੰਦੁਸਤਾਨ ਦੇ ਮਸੂਮ ਮਾਰ ਕੇ ਗਿਆ, ਕਿੰਨੇ ਹਿੰਦੁਸਤਾਨ ਦੇ ਲੋਕਾਂ ਨੂੰ ਫੌਜਾਂ 'ਚ ਭਰਤੀ ਕਰਕੇ ਬਾਹਰ ਮਰਵਾਇਆ, ਅਤੇ ਕਿੰਨੇ ਹਿੰਦੁਸਤਾਨ ਦੇ ਲੋਕਾਂ ਨੂੰ ਉਹਨੇ ਦੰਗਿਆਂ ਦੇ ਵਿੱਚ ਮਰਵਾਇਆ, ਕਿੰਨੇ ਦੇਸ਼ ਭਗਤਾਂ ਨੂੰ ਫਾਂਸੀ ਚੜਾਇਆ, ਦੱਸ ਦੇ। ਕਿਸੇ ਇੱਕ ਬੰਦੇ ਦਾ ਨਾਂ ਦੱਸ ਦੇਣਾ ਫਿਰ ਕਹਿਣਾ ਵੀ ਮੈਂ ਤੇਰੇ ਮਨ ਦੀ ਗੱਲ ਬੁੱਝ ਲੂੰ, ਬੁੱਝ ਲੇ, ਐਂ ਕਰੇ ਆਪਣੇ ਨਾਲ ਚੀਨ ਦੀ ਨਹੀਂ ਬਣਦੀ, ਚੀਨ ਦੇ ਮਨ ਦੀ ਗੱਲ ਬੁੱਝ ਲੇ। ਅਮਰੀਕਾ ਸਾਰਿਆਂ ਦੇ ਉੱਤੇ ਸਿਰ 'ਤੇ ਚੜਿਆ ਰਹਿੰਦਾ, ਜੋ ਬਿਦਨ ਦੀ ਗੱਲ ਮੰਨਦੀ ਬੁੱਝ ਲਈ ਵੀ ਭਾਈ ਪਰਸੋਂ ਚੌਥੇ ਉਹਨੇ ਤੁਹਾਨੂੰ ਭਾਰਤ ਨੂੰ ਕੁੱਟ ਦੇਣਾ। ਇਹ ਗੱਲਾਂ ਨਾ ਮਸੂਮ ਲੋਕ ਨੇ ਨਾ ਉਹਨਾਂ 'ਚ ਇਹੋ ਜਿਹੀਆਂ ਪ੍ਰਚਾਰੀਆਂ ਜਾਂਦੀਆਂ ਵੀ ਬਾਬਾ ਬੜਾ ਕਰਾਮਾਤੀ ਆਇਆ, ਕਰਾਮਾਤ ਸ਼ਬਦ ਬੜਾ ਭੈੜਾ, ਅਤੇ ਅਸੀਂ ਉਹਦੇ ਵਿਚਾਰੇ ਜਿੰਨੇ ਅਨਪੜ੍ਹ ਬੰਦੇ ਹੁੰਦੇ ਹਾਂ ਕਰਾਮਾਤੀ ਸ਼ਬਦਾਂ ਦੇ ਅਸੀਂ ਨਾ ਪ੍ਰਭਾਵ ਥੱਲੇ ਆ ਜਾਂਦੇ ਹਾਂ ਅਤੇ ਭਰਮ ਥੱਲੇ ਆ ਜਾਂਦੇ ਹਾਂ ਅਤੇ ਫਿਰ ਅਸੀਂ ਚਰਨ ਵੰਦਨਾ ਹੀ ਕਰਦੇ ਰਹਿ ਜਾਂਦੇ ਹਾਂ। ਤੁਹਾਨੂੰ ਕੀ ਲੱਗਦਾ ਲੋਕਾਂ ਨੂੰ ਜਾਣਾ ਕਿੱਧਰ ਚਾਹੀਦਾ ਅਤੇ ਕਿੱਧਰ ਭਟਕੇ ਹੋਏ ਆ ਲੋਕ? ਦੇਖੋ ਨਾ, ਲੋਕਾਂ ਨੂੰ ਵਿਵੇਕ ਪ੍ਰਾਪਤ ਕਰਨ ਦੇ ਲਈ, ਵਿੱਦਿਆ ਪ੍ਰਾਪਤ ਕਰਨ ਲਈ ਸਕੂਲਾਂ ਕਾਲਜਾਂ ਜਾਣਾ ਚਾਹੀਦਾ, ਯੂਨੀਵਰਸਿਟੀਆਂ ਜਾਣਾ ਚਾਹੀਦਾ। ਉਹ ਜਿੰਨਾ ਪੜ੍ਹ, ਦੇਖੋ ਤੁਹਾਡੇ 'ਤੇ ਅੰਗਰੇਜ਼ ਕਿਉਂ ਰਾਜ ਕਰ ਗਿਆ? ਕਿ ਤੁਹਾਡੇ ਨਾਲੋਂ ਵੱਧ ਪੜ੍ਹਿਆ ਸੀ ਅੰਗਰੇਜ਼। ਅੱਜ ਵੀ ਅੰਗਰੇਜ਼ ਦੀ ਆਬਾਦੀ 7 ਕਰੋੜ ਹੈ, ਅੱਜ ਆਬਾਦੀ 7 ਕਰੋੜ ਹੈ, ਤੁਹਾਡੀ ਆਬਾਦੀ ਕਿੰਨੀ ਹੈ? 140 ਕਰੋੜ। ਬੰਗਲਾਦੇਸ਼ ਵਿੱਚ ਪਾਓ 14 ਕਰੋੜ, 17 ਕਰੋੜ ਪਾਕਿਸਤਾਨ, 171 ਕਰੋੜ। 171 ਕਰੋੜ ਲੋਕਾਂ 'ਤੇ 7 ਕਰੋੜ ਦਾ ਬੰਦਾ ਆ ਕੇ, 7 ਕਰੋੜ ਦੀ ਆਬਾਦੀ ਦਾ ਦੇਸ਼ ਤੁਹਾਡੇ 'ਤੇ ਰਾਜ ਕਰਦੇ, ਕੀ ਕਾਰਨ ਸੀ? ਕਿ ਉਹਦੇ ਕੋਲ ਵਿੱਦਿਆ ਸੀ, ਤੁਸੀਂ ਆ ਮਤਲਬ ਮੱਥੇ ਟੇਕਦੇ ਫਿਰਦੇ ਸੀ, ਜਾਂ ਕਹਿ ਲਓ ਕਿ ਮੱਥਾ ਮਾਰਦੇ ਫਿਰਦੇ ਸੀ। ਇਹ ਇਤਿਹਾਸ ਨਾਲ ਇਹਨੂੰ ਤੁਸੀਂ ਕਿਵੇਂ ਜਸਟੀਫਾਈ ਕਰੋਗੇ ਜੀ ਵੀ ਤੁਸੀਂ ਕਿਵੇਂ ਗੁਲਾਮ ਹੋਏ? ਕਿਉਂਕਿ ਤੁਹਾਡੇ ਕੋਲ ਵਿੱਦਿਆ ਨਹੀਂ ਸੀ, ਉਹਦਾ ਕਿਰਦਾਰ ਤੁਹਾਡੇ ਨਾਲੋਂ ਵੱਡਾ ਸੀ ਵਿੱਦਿਆ ਕਰਕੇ। ਤੁਸੀਂ ਸਾਰੇ ਇਤਿਹਾਸ ਵਿੱਚ ਈਸਟ ਇੰਡੀਆ ਕੰਪਨੀ ਦਾ ਇੱਕ ਬੰਦੇ ਦਾ ਨਾਂ ਲੈ ਦਿਓ ਕਿ ਤੁਸੀਂ ਉਹਦਾ ਕਲਰਕ ਵੀ ਖਰੀਦ ਸਕੇ, ਇੱਕ ਨਾਂ ਲੈ ਦਿਓ, ਨੰਬਰ ਦਿਓ। ਉਹਨਾਂ ਨੇ ਤੁਹਾਡਾ ਰਾਜਾ ਵੀ ਖਰੀਦਿਆ, ਤੁਹਾਡਾ ਵਜ਼ੀਰ ਵੀ ਖਰੀਦਿਆ, ਤੁਹਾਡਾ ਧਾਰਮਿਕ ਪੁਜਾਰੀ ਵੀ ਖਰੀਦਿਆ, ਤੁਹਾਡੇ ਵੱਡੇ ਵੱਡੇ ਲੰਬੜਦਾਰ ਖਰੀਦੇ, ਵੱਡੇ ਵੱਡੇ ਜੈਲਦਾਰ ਖਰੀਦੇ, ਵੱਡੇ ਵੱਡੇ ਜਗੀਰਦਾਰ ਖਰੀਦੇ ਖਰੀਦੇ ਕਿ ਨਹੀਂ? ਆਪਾਂ ਤਾਂ ਬਕਾਊ ਹਾਂ,
ਕਹਿਣ ਨੂੰ ਰੱਬ ਦੇ ਬੰਦੇ ਆ, ਜਦੋਂ ਅਸੀਂ ਕਹਿੰਦੇ ਗੁਰੂਆਂ ਪੀਰਾਂ ਅਵਤਾਰਾਂ ਦੀ ਧਰਤੀ, ਰਿਸ਼ੀਆਂ ਮੁਨੀਆਂ ਦੀ ਧਰਤੀ, ਇਹ ਖੋਟਾ ਬੰਦਾ ਇਹਨਾਂ ਸ਼ਬਦਾਂ ਨੂੰ ਅੱਗੇ ਕਰਕੇ ਨਾ ਤੁਹਾਨੂੰ ਲੁੱਟਣ ਆਉਂਦਾ ਉਹ। ਕਈ ਲੋਕ ਗੁਰਦੁਆਰੇ ਵੀ ਜਾਂਦੇ ਨੇ, ਮੰਨਦੇ ਵੀ ਨੇ, ਪਰ ਫਿਰ ਵੀ ਭਟਕ ਜਾਂਦੇ ਨੇ। ਭਟਕਣਾ ਕਿਉਂਕਿ ਵਿੱਦਿਆ ਹੀ ਨਹੀਂ ਨਾ ਪੁੱਤ, ਤਾਂ ਭਟਕਦੇ ਕਿ ਵਿੱਦਿਆ ਨਹੀਂ, ਗੁਰੂ ਦੀ ਸਿੱਖਿਆ ਵੀ ਨਹੀਂ ਲੈਂਦੇ ਲੋਕ। ਨਾ ਨਾ ਨਾ, ਉਹ ਤਾਂ ਸਿਰਫ ਮੱਥਾ ਟੇਕਦੇ ਆ ਵੀ ਅਸੀਂ ਮੱਥਾ ਟੇਕਿਆ, ਆਹ ਕਰਮ ਕਰਕੇ ਕੁਕਰਮ ਕਰਕੇ ਆਇਆ, ਸਾਨੂੰ ਮਾਫ਼ ਕਰ ਦੇ, ਅਤੇ ਹੋ ਸਕਦਾ ਕੱਲ੍ਹ ਨੂੰ ਵੱਢ ਕੇ ਖਾਣ ਦਾ ਬਲ ਬਖਸ਼ ਦੇ, ਅੱਜ ਦਾ ਕੀਤਾ ਮਾਫ਼, ਮੈਂ ਤਾਂ ਪਾਪੀ ਹਾਂ, ਤੂੰ ਬਖਸ਼ਣ ਵਾਲਾ, ਆਪੀ ਪਾਪੀ ਬਣ ਗਿਆ, ਆਪੀ ਬਖਸ਼ਣ ਵਾਲਾ, ਉਹਨੂੰ ਪਤਾ ਲੱਗ ਗਿਆ ਵੀ ਮੈਂ ਜਦੋਂ ਇੰਨਾ ਕਹਿਤਾ ਮੈਂ ਬਖਸ਼ਿਆ ਜਾਊਂ, ਕੁਮਾਰ ਲਈ ਕਿਆ ਜਨਰੇਸ਼ਨ ਸਿਰ 'ਚ ਇਹਨੇ ਮਾਫ਼ ਕਰ ਦੇਣਾ, ਫਿਰ ਆਪਾਂ ਪਾਪ ਨਹੀਂ ਛੱਡਾਂਗੇ, ਉਹ ਪਾਪੀ ਕਦੇ ਪਾਪ ਨਹੀਂ ਛੱਡੂਗਾ, ਕਿਉਂਕਿ ਪਛਤਾਵਾ ਤਾਂ ਹੈ ਹੀ ਨਹੀਂ। ਪਾਪ ਉਦੋਂ ਹੁੰਦਾ ਜਿਹੜੇ ਬੰਦੇ ਨੂੰ ਅਹਿਸਾਸ ਹੋਵੇ, ਉਹਦਾ ਪਛਤਾਵਾ ਹੋਵੇ, ਉਹਨਾਂ ਦੇ ਮੈਂ ਤਾਂ ਜੀ ਪਾਪੀ ਹਾਂ, ਕਹਿਤਾ ਹੁਣ ਤੂੰ ਬਖਸ਼ਣਹਾਰ ਹੈ, ਆਹ ਚੱਕ ਤੇਰਾ ਚੜਾਵਾ, ਆਪੇ ਮੰਨ ਲਿਆ ਵੀ ਮੈਂ ਚੜਾਵਾ ਚੜਾ ਦਿੱਤਾ ਅਤੇ ਅੱਜ ਮੈਨੂੰ ਮਾਫ਼ ਕਰਤਾ, ਕੱਲ੍ਹ ਨੂੰ ਵੱਢ ਕੇ ਖਾਣ ਦਾ ਬਲ ਹੋਰ ਬਖਸ਼, ਵੱਢ ਕੇ ਬੰਦੇ ਨੂੰ ਹੋਰ ਖਾ ਕੇ ਦੂਜੇ ਦਿਨ ਫਿਰ ਮੱਥਾ ਟੇਕਣਾ ਆ ਜਾਂਦਾ, ਇਹਨਾਂ ਦਾ ਧੰਦਾ ਹੈ। ਜਿਹੜੇ ਬੰਦੇ ਆਪਦੇ ਕਰਤੂਤਾਂ ਨੂੰ ਮੱਥਾ ਟੇਕ ਕੇ ਬਖਸ਼ਾਉਂਦੇ ਹੋਣ, ਉਹ ਕਿਹੜੇ ਮੁਲਕ ਦੀ ਚੰਗੀ ਪ੍ਰਜਾ ਬਣ ਸਕਦੇ ਆ, ਨਾਗਰਿਕ ਬਣ ਸਕਦੇ ਆ। ਇਹ ਹੈ ਜਿਵੇਂ ਆਪਾਂ ਗੱਲ ਕਰੀਏ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ, ਬਹੁਤ ਲੋਕ ਆਪਣੇ ਆਪਣੇ ਧਰਮਾਂ ਦੇ ਮੰਨਦੇ ਆ ਕਿ ਇਹ ਚੀਜ਼ ਲਿਖੀ ਹੋਈ ਆਪਾਂ ਇਹ ਚੀਜ਼ ਮੰਨਣੀ ਆ, ਪਰ ਕਈ ਲੋਕ ਨਹੀਂ ਮੰਨਦੇ, ਦੇਖ ਕੇ ਵੀ ਕਈ ਲੋਕ ਅਣਦੇਖਾ ਕਰਦੇ ਨੇ। ਨਹੀਂ, ਜਿਹੜੇ ਕਹਿੰਦੇ ਕਿ ਅਸੀਂ ਮੰਨਦੇ ਹਾਂ, ਉਹ ਤਾਂ ਬਿਲਕੁਲ ਨਹੀਂ ਮੰਨਦੇ। ਅੱਛਾ, ਇਹ ਪੱਕੀ ਗੱਲ, ਈਸਾਈ 'ਚ 212 crore ਬੰਦੇ ਆ, ਉਹ ਆਖਦੇ ਵੀ ਸਾਰੇ ਅਸੀਂ ਅੰਜੀਲ ਨੂੰ ਮੰਨਦੇ ਹਾਂ, ਨਿਊ ਟੈਸਟਾਮੈਂਟ, ਇੱਕ ਅੰਜੀਲ ਪੁਰਾਣੀ ਹੈ, ਓਲਡ ਟੈਸਟਾਮੈਂਟ ਉਹ ਯਹੂਦੀਆਂ ਦੀ ਹੈ। ਸਾਰੇ ਕਹਿੰਦੇ ਅਸੀਂ ਇਹਨੂੰ ਮੰਨਦੇ ਹਾਂ ਨਾ, ਕੀ ਉਹਦੇ ਵਿੱਚ ਲਿਖਿਆ ਵੀ ਤੁਸੀਂ ਕਿਸੇ ਦੂਜੇ ਦੇਸ਼ ਦੇ ਉੱਤੇ ਕਬਜ਼ਾ ਕਰਕੇ ਉਹਨਾਂ ਦੀਆਂ ਜਨਾਨੀਆਂ ਧੱਕੋ ਜ਼ੋਰੀ ਲਿਆਓ ਅਤੇ ਮੁਲਕ ਨੂੰ ਲੁੱਟ ਕੇ ਲਿਆਓ ਅਤੇ ਤੁਹਾਨੂੰ ਪਾਪ ਨਹੀਂ ਲੱਗੂਗਾ। ਗੱਲ ਤਾਂ ਇਹ ਆ ਸੁਣਨ ਵਾਲੀ, ਉੱਥੇ ਤਾਂ ਨਹੀਂ ਜਾਣਾ, ਆਖੋ ਜੀ ਉਹ ਤਾਂ ਕਰਦੇ ਨੇ, ਉਹ ਤਾਂ ਜਾਣ ਕੇ ਮੱਥਾ ਟੇਕਣ ਨੂੰ ਰੱਖਿਆ ਹੋਇਆ, ਉਹ ਵੀ ਗਰੀਬਾਂ ਵਾਸਤੇ ਵੀ ਇੱਥੇ ਮੱਥਾ ਟੇਕੋ, ਪੂਜਾ ਦਿਓ, ਘਰਾਂ ਨੂੰ ਜਾਓ, ਸੋਤੇ ਪੈਂਦੀ ਮੁਕਤੀ ਹੋ ਜੂ। ਕੁਰਾਨ ਸ਼ਰੀਫ ਹੈ, ਕਿਸੇ ਨੇ ਲਿਖਿਆ ਵੀ ਲੋਕਾਂ ਦੇ ਉੱਤੇ ਹਮਲੇ ਕਰੋ ਅਤੇ ਲੁੱਟ ਕੇ ਲਿਆਓ ਅਤੇ ਦੂਜੇ ਦੇਸ਼ਾਂ ਦੀਆਂ ਜਨਾਨੀਆਂ ਧੱਕੋ ਜ਼ੋਰੀ ਲਿਆ ਕੇ ਅਤੇ ਇਰਾਨ ਦੀ ਅਤੇ ਕਾਬਲ ਕੰਧਾਰ ਦੀ ਮੰਡੀ 'ਚ ਵੇਚੋ, ਗਜਨੀ 'ਚ ਵੇਚੋ, ਵਿਕਦੀ ਅਸੀਂ ਨਾ, ਕਰਦਾ ਕੌਣ ਹੈ ਜਿਨ੍ਹਾਂ ਨੇ ਇਸ ਚੀਜ਼ ਦਾ ਠੇਕਾ ਲਿਆ? ਕੁਰਾਨ ਤਾਂ ਨਹੀਂ ਕਹਿੰਦੀ, ਇਹ ਫਿਰ ਦੱਸੋ ਪਬਲਿਕ ਨੂੰ ਕਹਿੰਦੇ ਤੁਸੀਂ ਮੰਨੋ, ਜਿਹੜੇ ਵਿੱਚ ਬੈਠੇ ਆ ਇਹਨਾਂ ਦੇ ਰਾਜੇ ਮੰਨਦੇ ਆ, ਇਹਨਾਂ ਦਾ ਪੁਜਾਰੀ ਮੰਨਦਾ, ਆਪਣੀ ਲਾ ਲਓ ਕਿ ਗ੍ਰੰਥ ਸਾਹਿਬ 'ਚ ਲਿਖਿਆ ਕਿ ਕਿਸੇ ਦੂਜੇ ਦੇਸ਼ 'ਤੇ ਮੁਕੱਦਮਾ ਕਰੋ ਨਾ ਹਮਲਾ ਕਰੋ ਅਤੇ ਉਹਨੂੰ ਲੁੱਟ ਕੇ ਲਿਆਓ, ਆਪਾਂ ਵੀ ਚਾਹੁੰਦੇ ਵੀ ਸਾਡਾ ਵੱਡਾ ਸਾਰਾ ਰਾਜ ਹੋਵੇ। ਹਿੰਦੂ ਧਰਮ 'ਚ ਲਿਖਿਆ ਵੀ ਤੁਸੀਂ ਦੂਜੇ ਧਰਮ ਦੇਸ਼ ਨੂੰ ਲੁੱਟੋ ਅਤੇ ਉੱਥੇ ਰਾਜ ਕਰੋ। ਇਹ ਵੀ ਕਹਿੰਦੇ ਆ ਵੀ ਜਦੋਂ ਅਸੀਂ ਪੂਰਬ ਦੇ ਵਿੱਚ ਹਮਲੇ ਕੀਤੇ, ਜਾਵਾ, ਸਮਾਟਰਾ, ਬੋਰਨੀਓ, ਇੰਡੋਨੇਸ਼ੀਆ, ਜਿਹਨੇ ਉਧਰਲੇ ਟਾਪੂਆਂ 'ਤੇ ਰਾਜ ਕੀਤਾ, ਬੜੇ ਮਾਣ ਨਾਲ ਦੱਸਦੇ ਆ ਨਾ, ਕਿਤੇ ਵੇਦ 'ਚ ਲਿਖਿਆ ਵੀ ਫਲਾਣੇ ਮੁਲਕ 'ਤੇ ਜਾਓ, ਲੁੱਟ ਕੇ ਲਿਆਓ ਅਤੇ ਤੁਹਾਨੂੰ ਪਾਪ ਨਹੀਂ ਲੱਗੂਗਾ? ਇਹ ਕਰਤੂਤਾਂ ਤਾਂ ਆਹ ਨੇ, ਆਮ ਬੰਦੇ ਨੂੰ ਕਹਿੰਦੇ ਆ ਵੀ ਤੂੰ ਇਹਨਾਂ 'ਚ ਲਿਖੀ ਹੋਈ ਗੱਲ ਮੰਨ, ਇਹ ਪਹਿਲਾਂ ਤਾਂ ਆਪ ਹੀ ਮੰਨ ਲੈਣ, ਇਹਨਾਂ ਦੇ ਐਡੇ ਐਡੇ ਵੱਡੇ ਪਾਪ ਛੁਪ ਸਕਦੇ ਆ। ਪਰ ਆਮ ਲੋਕਾਂ ਨੂੰ ਜਦੋਂ ਆਪਾਂ ਦੇਖਦੇ ਹਾਂ ਮਨ ਨੂੰ ਹੁੰਦਾ ਕਿ ਕਿਸ ਤਰ੍ਹਾਂ ਪੈਰੋਲ 'ਤੇ ਰਾਮ ਰਹੀਮ ਦੇ ਲੋਕ ਅੰਨੇ ਵੱਜ ਜਾਂਦੇ ਆ ਕਿ ਸਾਡੇ ਬਾਬੇ ਨੇ ਕੁਛ ਨਹੀਂ ਕੀਤਾ, ਸਾਡੇ ਬਾਬੇ ਨੇ ਕੁਛ ਨਹੀਂ ਕੀਤਾ। ਦੇਖੋ ਜਦੋਂ ਕਿਉਂਕਿ ਅੰਧ ਵਿਸ਼ਵਾਸ, ਉਹਨਾਂ ਨੇ ਵਿਵੇਕ ਛੱਡ ਦੇਣਾ, ਬਾਬੇ ਦੇ ਉੱਤੇ ਵੇਖ ਲਓ ਵੀ ਕਤਲ ਦਾ ਮੁਕੱਦਮਾ, ਜਿਹਨੂੰ ਕਤਲ ਨਹੀਂ ਦੇਖਦਾ ਫਿਰ ਆਪਣੇ ਹਿਸਾਬ ਲਾ ਵੀ ਉਹਨਾਂ ਦੀਆਂ ਅੱਖਾਂ ਕਿੰਨੀਆਂ ਕੁ ਖੁੱਲੀਆਂ। ਬਾਬੇ ਦੇ ਉੱਤੇ ਬਲਾਤਕਾਰ ਦੇ ਮੁਕੱਦਮੇ ਨੇ, ਸਜ਼ਾ ਹੋ ਚੁੱਕੀ ਹੈ ਔਰ ਸਜ਼ਾ ਸਿੱਧ ਹੋ ਚੁੱਕੀ ਆ, ਇਹ ਨਹੀਂ ਵੀ ਫੜਿਆ ਅਤੇ ਜੜ ਸੜਤਾ, ਬਕਾਇਦਾ ਮੁਕੱਦਮਾ ਚੱਲਿਆ, ਬਕਾਇਦਾ ਗੁਆਈਆਂ ਹੋਈਆਂ, ਉਹਨੂੰ ਪੂਰੀ ਆਪਣਾ ਬਚਾਅ ਪੱਖ ਦੇਣ ਦਾ ਪੂਰਾ ਮੌਕਾ ਦਿੱਤਾ ਗਿਆ, ਉਦੋਂ ਬਾਅਦ ਸਜ਼ਾ ਹੋਈ ਹੈ ਨਾ, ਅਤੇ ਫਿਰ ਵੀ ਲੋਕ ਜੇ ਅੱਖਾਂ ਬੰਨ ਕੇ ਭੱਜੇ ਤੁਰੇ ਜਾਂਦੇ ਆ, ਫਿਰ ਲੋਕਾਂ ਦੇ ਵਿਵੇਕ 'ਚ ਕਿਤੇ ਨਾ ਕਿਤੇ ਕਸਰ ਹੈ, ਉਹਦੇ 'ਤੇ ਜ਼ੋਰ ਦੇਣਾ ਚਾਹੀਦਾ। ਅੰਧ ਵਿਸ਼ਵਾਸ 'ਚ ਆ ਕੇ ਇਹ ਕਹਿਣਾ ਕਿ ਕਲਯੁੱਗ ਦਾ ਭਾਰ ਚੱਕੀ ਫਿਰਦੇ ਹਾਂ, ਅਤੇ ਉੱਥੇ ਸਾਡਾ ਕਲ ਹੋਰ ਨਾਲੇ ਕਲਯੁੱਗ ਸ਼ਬਦ ਹੀ ਲੈ ਲਓ ਵੀ ਪੁੱਤ, ਕਲਯੁੱਗ ਇਰਾਨ 'ਚ ਤਾਂ ਜਾਂਦਾ ਨਹੀਂ, ਦੱਸ ਦਿਓ, ਪਾਕਿਸਤਾਨ 'ਚ ਵੀ ਨਹੀਂ ਜਾਂਦਾ, ਲੰਕਾ 'ਚ ਨਹੀਂ ਜਾਂਦਾ, ਇੰਗਲੈਂਡ 'ਚ ਨਹੀਂ ਗਿਆ, ਅਮਰੀਕਾ 'ਚ ਨਹੀਂ ਗਿਆ, ਤੁਹਾਡੇ ਚੀਨ 'ਚ ਨਹੀਂ ਜਾਂਦਾ, ਜਪਾਨ 'ਚ ਨਹੀਂ ਜਾਂਦਾ, ਰੂਸ 'ਚ ਨਹੀਂ ਜਾਂਦਾ, ਕਲਯੁੱਗ ਤੁਹਾਡੇ ਭਾਰਤ 'ਚ ਹੀ ਕਿਉਂ ਬੈਠਾ? ਜੇ ਹੈਗਾ ਤਾਂ ਹੈ ਹੀ ਨਹੀਂ। ਇਸ ਕਰਕੇ ਸਾਡੀ ਵਿੱਦਿਆ, ਮਨੁੱਖਤਾ ਦੀ ਸੇਵਾ, ਮਨੁੱਖਤਾ ਦੀ ਸਮਝ,
दर्शन की समझ, विज्ञान की समझ, तर्क की समझ, तो किरदार पैदा करेंगे तो साडा भला होगा, नहीं सानू इस तरह लुटते भी रहेंगे तो यह राजकर्ता श्रेणियाँ कुटते भी रहेंगे, ये तो फिर भी नेह कलंक होंगे तो सानू यही कहेंगे जी थोनू मनना नहीं आता, थोड़े श्रद्धा भावना घट है, अमृतपाल सिंह लगातार इल्जाम लगे जाते हैं उसके बारे भी आप गलबात की है।